وداعيا إلى الله بإذنه وسراجا منيرا. إن الله وملائكته يصلون على النبي: يا أيها الذين آمنوا صلوا عليه وسلموا تسليما. اللهم صل على محمد وعلى آل محمد كما صليت على إبراهيم وعلى آل إبراهيم إنك حميد مجيد. اللهم بارك على محمد وعلى آل محمد كما باركت على إبراهيم وعلى آل إبراهيم إنك حميد مجيد. فإن خير الحديث كتاب الله وخير الهدي هدي محمد صلى الله عليه وسلم وشر الأمور محدثاتها وكل محدثة بدعة وكل بدعة زلالة وكل زلالة في النار. أما بعد فأعوذ بالله من الشيطان الرجيم. بسم الله الرحمن الرحيم. لقد من الله على المؤمنين إذ بعث فيهم رسولا اشرح لي صدري ويسر لي أمري واحلل عقدة من لساني يفقهوا قولي. اللهم رب زدني علما. اللهم رب زدني علما. اللهم رب زدني سبحان ربك رب العزة عما يصفون وسلام على المرسلين والحمد لله رب العالمين. يا إلهي جب تك میرے بدن میں یا الہی جب تک میرے جسم میں میری جان رہے دعا ہے کہ میرے لب پہ تیرا قرآن رہے اور میری تمنا ہے میرے اللہ اور میری
مجھ پہ صدقے تیرے محبوب پہ قربان رہے. ہر قسم دی حمد و ثنا تعریفاں بڑھائیاں کبریائیاں اللہ مالک العلام ذوالجلال والاکرام دی ذات مقدس واسطے, جس ذات نوں اے شرف حاصل ہے کہ وہ ساری کائنات دی خالق ہے, مالک ہے, پروردگار ہے, پالنہار ہے. درود و سلام بے حد و حساب ان گنت اور لا تعداد امام الانبیاء خیر الورا شمس الضحیٰ والی بدہا امام اعظم رسول مکرم نبی معظم رحمت دو عالم جناب محمد الرسول اللہ صلی اللہ علیہ وآلہ وسلم دی ذات گرامی واسطے, جس ذات نو اللہ سبحانہ وتعالی نے تمام جہانا واسطے رحمت بنا کے مبوس فرمایا, جدی پیروی دی اندر, جدی فرما برداری دی اندر, جدی اطاعت دی اندر دنیا جہان دیاں تمام تر عزتاں کامیابیاں کامرانیاں رفتاں بلندیاں اور شانہ موجود نے. میرے محترم بزرگو, دوستو, ساتھیو, احتراماں دے لائق میری معززات مکرمات روحانی اسلامی پردہ نشین ماؤں اور بہنوں, جس طرح کہ تسا احباب نے گزشتہ خطبہ جمعۃ المبارک دے اندر امام الانبیاء خیر الورا شمس الضحیٰ والی بدہا احمد مجتبیٰ حضرت محمد مصطفیٰ صلی اللہ علیہ وآلہ وسلم دے باؤ اجداد آپ دا شجرہ نسب او دے بارے سماعت فرمایا سی. اس بعد نو ہی اج اگے چلاندیاں ہویاں میرے آقا علیہ الصلوۃ والسلام دی پیدائش دا ہی ذکر ہوئے گا. اللہ کو دعا ہے کہ اللہ مینو اور توانوں سن سنا کے اپنے محبوب پیغمبر دے نال سچا پیار نصیب فرمائے. اصل اے باتاں سناون دا مقصد اے وے کہ سانوں ساڈے نبی دے نال سچا پیار, سچی محبت ہو جائے, سچی لگن ہو جائے. اے دی بیس وچ کوئی بٹن چھڑیا ہوا ہے, آواز گھٹ نہ کرو, بٹن نوں صحیح کرو کہ سانوں ساڈے پیغمبر دی عظمت اور شان دا اندازہ لگ جائے, سانوں ساڈے محبوب پیغمبر دے مقام دا پتہ چل جائے, آقا دی عظمت اور شان دا جدو پتہ چلے گا اس وقت اسی اپنے پیغمبر دی عظمت اور شان دیکھ کر کے ہر بندہ ہی چاہے گا کہ آقا اینی عظمت والا نبی, اینی شان والا نبی, اینی مقام والا نبی جنوں اللہ نے اینیاں رفتاں عطا فرمائیاں, اینیاں بلندیاں عطا فرمائیاں, اس نبی دے اگر آنکھیں لگیا جائے. بات صحیح کو نہیں, بات نہیں صحیح کی. اس پیغمبر دے اگر آنکھیں لگیا جائے, چی چی دیوال نے بٹن پھر چلو بین دے
ਉਸ ਨਬੀ ਦੇ ਬਾਤ ਮੰਨਣ ਦਾ, ਆਕਾ ਦੇ ਤਾਬੇਦਾਰ ਦਾ, ਆਕਾ ਦੇ ਫਰਮਾ ਬਰਦਾਰ ਦਾ, ਉਹਦਾ ਵੀ ਮੁਕਾਮ ਉਮਤ ਵਿੱਚੋਂ ਉਵੇਂ ਬੜ ਜਾਂਦਾ ਹੈ ਜਿਵੇਂ ਅੱਲਾ ਨੇ ਆਕਾ ਦੀ ਜ਼ਾਤ ਨੂੰ, ਅਜ਼ਮਤ ਨੂੰ, ਸ਼ਾਨ ਨੂੰ ਬੁਲੰਦ ਫਰਮਾਇਆ ਹੈ ਨਾ। ਇਵੇਂ ਆਪ ਦੇ ਪੈਰੋਕਾਰ ਜਿਹੜੇ ਨੇ, ਆਪ ਦੇ ਮੰਨਣ ਵਾਲੇ ਜਿਹੜੇ ਨੇ ਨਾ, ਉਹਨਾਂ ਦੀ ਸ਼ਾਨ ਅਤੇ ਮੁਕਾਮ ਨੂੰ ਵੀ ਅੱਲਾ ਬੜਾ ਛੱਡ। ਇਹ ਬਟਨ ਇਹ ਨੱਪ ਲੈਣ ਕਿਤੇ ਹੋਰ ਜਗ੍ਹਾ ਬਟਨ ਛੇੜੇ ਹੋਏ ਨੇ ਸਹੀ। ਨਬੀ ਕਰੀਮ ਸੱਲੱਲਾਹੁ ਅਲੈਹਿ ਵਸੱਲਮ ਦੀ ਜਿਵੇਂ ਜ਼ਾਤ ਨਾਲ ਪਿਆਰ ਹੋਣਾ ਚਾਹੀਦਾ, ਉਵੇਂ ਹੀ ਆਕਾ ਦੀ ਬਾਤ ਨਾਲ ਪਿਆਰ ਹੋਣਾ ਚਾਹੀਦਾ। ਅਗਰ ਆਕਾ ਦੀ ਜ਼ਾਤ ਨਾਲ ਪਿਆਰ ਕਰਾਂਗੇ, ਆਕਾ ਦੀ ਜ਼ਾਤ ਨਾਲ ਪਿਆਰ ਹੈ ਅਤੇ ਆਕਾ ਦੀ ਬਾਤ ਨਾਲ ਪਿਆਰ ਨਹੀਂ ਹੈ ਨਾ, ਤਾਂ ਫਿਰ ਵੀ ਸਮਝੋ ਕਿ ਬੰਦੇ ਦਾ ਈਮਾਨ ਹੀ ਮੁਕੰਮਲ ਨਹੀਂ। ਜ਼ਾਤ ਨਾਲ ਪਿਆਰ ਕਰਦਾ, ਬਾਤ ਨਾਲ ਨਹੀਂ ਪਿਆਰ ਕਰਦਾ ਅਤੇ ਉਹਦਾ ਈਮਾਨ ਹੀ ਨਹੀਂ ਹੈ। ਅਗਰ ਬਾਤ ਨਾਲ ਪਿਆਰ ਕਰਦਾ ਅਤੇ ਆਕਾ ਦੀ ਜ਼ਾਤ ਨਾਲ ਪਿਆਰ ਨਹੀਂ ਹੈ, ਫਿਰ ਵੀ ਉਹਦਾ ਈਮਾਨ ਮੁਕੰਮਲ ਨਹੀਂ ਹੈ। ਤੋ ਇਹਨਾਂ ਦੋਵਾਂ ਚੀਜ਼ਾਂ ਦੇ ਨਾਲ ਮੁਹੱਬਤ ਹੋਣਾ, ਪਿਆਰ ਹੋਣਾ, ਇਹ ਇੱਕ ਮੁਸਲਮਾਨ ਅਤੇ ਮੋਮਨ ਦੀ ਅਲਾਮਤ। ਤੋ ਮੇਰੇ ਭਾਈ, ਉਹ ਬਾਤ ਇੱਥੇ ਆ ਕੇ ਪਿਛਲੇ ਜੁਮੇ ਦੇ ਅੰਦਰ ਅਸਾਂ ਇਖਤਤਾਮ ਕੀਤੀ ਸੀ ਕਿ ਅੱਲਾ ਦੇ ਨਬੀ ਦਾ ਸ਼ਜਰਾ ਨਸਬ ਕਿੱਡਾ ਸ਼ਾਨਦਾਰ ਹੈ, ਆਪ ਦੇ ਬਾਓ ਅਜਦਾਦ ਦੀ ਕਿੱਡੀ ਅਜ਼ਮਤ ਔਰ ਕਿੱਡੀ ਸ਼ਾਨ ਹੈ, ਕਿੱਡਾ ਮੁਕਾਮ ਹੈ, ਇਹ ਤੁਸੀਂ ਸਮਾਤ ਫਰਮਾਇਆ। ਮੇਰੇ ਆਕਾ ਦੁਨੀਆ 'ਤੇ ਆਏ ਨੇ ਅਤੇ ਬਾਪ ਖੁਸ਼ਖਬਰੀ ਸੁਣੇ ਬਗੈਰ ਹੀ ਦੁਨੀਆ ਤੋਂ ਚਲੇ ਗਏ। ਬਾਪ ਅਬਦੁੱਲਾ, ਅੱਲਾ ਨੇ ਬੇਟਾ ਵੀ ਕੋਈ ਪੈਦਾ ਕੀਤਾ ਨਾ, ਭਾਈ ਪੈਦਾ ਹੋਇਆ ਨਾ ਭੈਣਾਂ ਪੈਦਾ ਹੋਈਆਂ, ਕੱਲਮ ਕੱਲਾ ਦੁਨੀਆ 'ਤੇ ਆਇਆ, ਏਡੀ ਸ਼ਾਨ ਲੈ ਕੇ ਆਇਆ, ਏਡਾ ਮੁਕਾਮ ਲੈ ਕੇ ਆਇਆ। ਅੱਲਾ ਨੂੰ ਤਾਂ ਸਾਰਾ ਇਲਮ ਸੀ ਨਾ ਕਿ ਮੇਰਾ ਨਬੀ ਸਾਰੇ ਨਬੀਆਂ ਦਾ ਇਮਾਮ ਬਣ ਕੇ ਆਇਆ, ਸਾਰੇ ਨਬੀਆਂ ਦਾ ਸਰਦਾਰ ਬਣ ਗਿਆ। ਆਗਾ ਦੇ ਆਉਣ ਦੀ ਕਿਹਨੂੰ ਖੁਸ਼ੀ ਨਹੀਂ, ਮਗਰ ਖੁਸ਼ੀ ਮੇਰੇ ਆਗਾ ਦੇ ਦੱਸੇ ਤਰੀਕੇ ਦੇ ਮੁਤਾਬਕ ਹੋਏਗੀ ਤੇ ਬੰਦਾ ਕਾਮਯਾਬ ਹੈ। ਮਰਜ਼ੀਆਂ ਦੀਆਂ ਖੁਸ਼ੀਆਂ ਕੀਤੀਆਂ ਤੇ ਬੰਦਾ ਨਾਕਾਮ ਹੋ ਜਾਏਗਾ, ਕਿਉਂਕਿ ਮੇਰੇ ਆਕਾ ਨੇ ਕੋਈ ਐਸਾ ਤਰੀਕਾ ਨਹੀਂ ਹੈ ਜਿਹੜਾ ਇਸਲਾਮ ਦੇ ਅੰਦਰ ਨਾ ਦੱਸਿਆ। ਸਾਹਬਾ ਕਰਾਮ ਜਿੰਨੀ ਖੁਸ਼ੀ ਤਾਂ ਕਿਸੇ ਨੂੰ ਨਹੀਂ ਨਾ, ਜਿੰਨਾ ਸਾਹਬਾ ਨੇ ਆਕਾ ਦੇ ਨਾਲ ਪਿਆਰ ਕੀਤਾ, ਆਕਾ ਦੇ ਨਾਲ ਮੁਹੱਬਤ ਫਰਮਾਈ, ਇੰਨਾ ਪਿਆਰ ਕੋਈ ਹੋਰ ਕਰ ਹੀ ਨਹੀਂ ਸਕਦਾ ਜਿੰਨਾ ਸੋਹਣੇ ਨਬੀ ਦੇ ਨਾਲ ਸਾਹਬਾ ਨੇ ਮੁਹੱਬਤ ਔਰ ਪਿਆਰ ਦੀਆਂ ਮਿਸਾਲਾਂ ਕਾਇਮ ਕਰ ਛੱਡੀਆਂ। ਮੇਰੇ ਭਾਈਓ, ਮੇਰੇ ਦੋਸਤੋ, ਮੇਰੇ ਬਜ਼ੁਰਗੋ, ਤੁਸੀਂ ਪੂਰੀ ਤਵੱਜੋ ਦੇ ਨਾਲ ਸਮਾਤ ਫਰਮਾਇਆ ਜੇ ਆਕਾ ਦੀ ਪੈਦਾਇਸ਼ ਦਾ ਮੁਆਮਲਾ। ਬਾਪ ਵਫਾਤ ਪਾ ਗਿਆ ਮੱਕੇ ਦੇ ਅੰਦਰ, ਇਹ ਬੜਾ ਗਮਗੀਨ ਮਾਹੌਲ ਹੈ ਕਿ ਆਮਨਾ ਦੇ ਘਰ ਬੇਟਾ ਪੈਦਾ ਹੋਣ ਵਾਲਾ ਹੈ, ਬੱਚਾ ਪੈਦਾ ਹੋਣ ਵਾਲਾ ਹੈ ਤੇ ਬਾਪ ਕੋਈ ਨਹੀਂ, ਬਾਪ ਪਹਿਲੇ ਵਫਾਤ ਪਾ ਚੁੱਕਿਆ ਤੇ ਜਦੋਂ ਜਿਸ ਮਹੀਨੇ ਮੇਰੇ ਆਕਾ ਨੇ ਦੁਨੀਆ ਤੇ ਆਉਣਾ ਸੀ, ਯਹੂਦੀਆਂ ਦੀਆਂ ਕਿਤਾਬਾਂ ਦੇ ਅੰਦਰ ਵੀ ਸਾਰਾ ਕੁਛ ਮੌਜੂਦ ਹੈ, ਈਸਾਈਆਂ ਦੀਆਂ ਕਿਤਾਬਾਂ ਦੇ ਅੰਦਰ ਵੀ ਸਾਰਾ ਕੁਛ ਮੌਜੂਦ ਹੈ, ਆਕਾ ਦੀਆਂ ਖੁਸ਼ਖਬਰੀਆਂ ਪਹਿਲੇ ਮਿਲ ਚੁੱਕੀਆਂ ਨੇ ਔਰ ਤਵੱਜੋ ਮੇਰੇ ਲਈ ਰੱਖਿਆ ਜੇ, ਬੁਖਾਰੀ ਸ਼ਰੀਫ ਦੇ ਅੰਦਰ ਹਦੀਸ ਮੌਜੂਦ ਹੈ, ਬੁਖਾਰੀ ਸ਼ਰੀਫ ਕਿਤਾਬੁਲ ਬੁਯੂ, ਇਹ ਹਦੀਸ ਸਹੀ ਤਰੀਨ ਹਦੀਸ ਹੈ ਮੇਰੇ ਆਕਾ ਦੀਆਂ ਸਿਫਤਾਂ। ਸਿਫਤ
میرے آقا علیہ الصلوۃ والسلام نے ارشاد فرمایا بخاری شریف دے اندر حدیث ہے وحرز للامیین، میرا سونا نبی ان پڑھ واسطے محافظ بن کے آیا. اس صفتاں کیڑی کتاب دے اندر نے؟ یہودیاں دی تورات دے اندر. یہودی جان دے نے کہ سوڑا نبی جدوں آئے گا ربیع الاول دا مہینہ ہوئے گا، اسلامی ربیع الاول دا مہینہ. ایک آخری نبی آئے گا جدا نام محمد صلی اللہ علیہ وسلم ہوئے گا. ماں دا نام آمنہ، باپ دا نام عبداللہ، باپ دا نام عبداللہ. خاندان بھی لکھے ہے. یہودیاں نو پتہ ہے ایس سالی نبی پیدا ہونا ہے، ایسے سالی نبی دا ظہور ہوئے گا. بڑیاں بڑیاں کتاباں دے اندر موجود ہے. او میرے دوستو، بخاری دی روایت ہے وحرز للامیین، میرا اللہ فرماندا ہے سونیا تو ان پڑھا دا محافظ بن گیا ہے. وانت عبدی ورسولی، تسی میرے بندے بھی جے میرے رسول بھی جے. اور وسمیتو کا المتوکل، میں تواڈا نام ناما وچوں ایک نام متوکل رکھ چھڑیا ہے. متوکل نام میرے اللہ نے رکھ چھڑیا ہے. نالے میرے آقا دیاں صفتاں بیان ہو رہی ہیں. میرا آقا جیڑا آوے گا لیس بفظ ولا خلیص، میرا سونا نبی غصہ کرن والا نہیں ہوئے گا، برے الفاظ بولن والا نہیں ہوئے گا، بد اخلاق نہیں ہوئے گا، بلکہ خلق عظیم دا مالک بن کے آئے گا. میرے آقا دیاں صفتاں دے وچ کہ وی صفت بیان ہوئی ہے. اس صحاب کہندا والا سخاب فی الاسواق، میرا آقا بازاراں دے اندر شور کرن والا نہیں ہوئے گا، بازاراں دے اندر اچیاں آوازاں مارن والا نہیں ہوئے گا. جاؤ میرے دوستو، بخاری دی روایت پڑھ کے ویکھ لو. میرے آقا دنیا دے آئے نے درگزری کرن واسطے، لوکاں نوں معاف کرن واسطے، لوکاں نوں پیار اور محبت دا درس دین واسطے تشریف لائے نے. آج مسلمان میرے آقا دے نام دے پورے بازار سر تے چکے ہوندے. میرے آقا دی صفت والا سخاب فی الاسواق، بازاراں اندر شور کرن والا نہیں ہوئے گا، اچھی آوازاں مارن والا نہیں ہوئے گا، آوازاں نو بلند کرن والا نہیں ہوئے گا، او تا لوکاں نو اللہ دے طرف بلان والا ہوئے گا، اللہ دی طرف دعوت دین والا. اور اے ربیع الاول دا مہینہ آیا تے میرے سونے محبوب پیغمبر علیہ الصلوۃ والسلام دی پیدائش دا مہینہ. ہن تسی اندازہ کرو کہ یہودیاں دیاں کتاباں دے اندر لکھیا ہے، یہودیاں دیاں کتاباں. ایک بہت بڑا یہودی عالم علم والا یہودیاں دیاں ساریاں کتاباں پڑھیا ہویا ہے، انہیں آقا دے بارے سارا کچھ پڑھیا ہے. اے یہودی عالم، اینوں پتہ ہے ایک نبی آنا جی دا نام محمد ہوئے گا، باپ دا نام عبداللہ، ماں دا نام آمنہ ہوئے گا، مکے شہر دے اندر پیدا ہوئے گا، فلاں سال ہونا ہے، فلاں مہینہ ہونا ہے، ربیع الاول دا مہینہ ہوئے گا، ربیع الاول دی فلاں تاریخ ہوئے گی. جس دن میرا سونا نبی پیدا ہوئے اے پادری جڑا انہیں مکے دے لوگوں کو پوچھیا، لوگو دسو تے سہی راتی مکے دے اندر کوئی بچہ پیدا ہویا ہے کہ نہیں. جویں جویں انہیں کتاباں دے اندر پڑھیا
ਲੋਕੀ ਕਹਿੰਦੇ ਨੇ ਸਾਨੂੰ ਪਤਾ ਨਹੀਂ ਹੈ, ਇਹ ਕਹਿੰਦਾ ਪਤਾ ਕਰੋ, ਜਿਹੜਾ ਰਾਤੀ ਬੱਚਾ ਪੈਦਾ ਹੋਇਆ ਹੋਏਗਾ ਆਮ ਨਹੀਂ ਹੋਣਾ, ਉਹਨੇ ਸਾਰੀ ਦੁਨੀਆ ਦਾ ਸਰਦਾਰ ਬਣ ਜਾਣਾ। ਮੇਰੀਆਂ ਕਿਤਾਬਾਂ ਕਹਿੰਦੀਆਂ ਨੇ ਮੈਂ ਗੈਬ ਨਹੀਂ ਜਾਣਦਾ, ਮੇਰੀਆਂ ਕਿਤਾਬਾਂ ਕਹਿੰਦੀਆਂ ਨੇ ਫਲਾਂ ਮਹੀਨੇ ਦੇ ਅੰਦਰ ਫਲਾਂ ਦਿਨ ਦੇ ਅੰਦਰ ਇੱਕ ਬੱਚਾ ਪੈਦਾ ਹੋਣਾ, ਉਹ ਕੁਰੈਸ਼ ਖਾਨਦਾਨ ਦਾ ਹੋਏਗਾ, ਹਾਸ਼ਮੀ ਕੁਰੈਸ਼ ਕਬੀਲੇ ਦਾ ਹੋਏਗਾ, ਹਾਸ਼ਮੀ ਖਾਨਦਾਨ ਦਾ ਹੋਏਗਾ, ਉਹ ਅਬਦੁੱਲਾ ਦੇ ਘਰ ਪੈਦਾ ਹੋਣਾ, ਯਤੀਮ ਹੋਏਗਾ। ਜਦੋਂ ਲੋਕਾਂ ਨੇ ਪਤਾ ਕੀਤਾ ਤੇ ਪਤਾ ਚੱਲਿਆ ਆਮਨਾ ਦੇ ਘਰ ਅੱਲਾ ਨੇ ਬੇਟਾ ਅਤਾ ਫਰਮਾਇਆ। ਇਸ ਯਹੂਦੀ ਪਾਦਰੀ ਨੂੰ ਦੱਸਿਆ ਗਿਆ ਹੈ ਕਿ ਆਮਨਾ ਦੇ ਘਰ ਬੱਚਾ ਪੈਦਾ ਹੋਇਆ, ਆਮਨਾ ਦੇ ਘਰ ਬੱਚਾ ਪੈਦਾ ਹੋਇਆ, ਜਦੋਂ ਪਤਾ ਚੱਲਿਆ ਤੇ ਬੇਹੋਸ਼ ਹੋ ਕੇ ਗਿਰ ਜਾਂਦਾ। ਇਹ ਕਹਿੰਦਾ ਅੱਜ ਜਿਹੜਾ ਬੱਚਾ ਪੈਦਾ ਹੋਇਆ ਇਹਨੇ ਬਣੀ ਇਸਰਾਇਲ ਦੀ ਨਬੂਵਤ ਨੂੰ ਖਤਮ ਕਰ ਛੱਡਿਆ, ਅੱਜ ਬਣੀ ਇਸਰਾਇਲ ਦੀ ਨਬੂਵਤ ਖਤਮ ਹੈ। ਮੇਰੇ ਆਗਾ ਦੇ ਆਉਣ ਤੋਂ ਪਹਿਲਾਂ ਈਸਾ ਦੀ ਨਬੂਤ ਚੱਲੀ ਆ ਰਹੀ ਸੀ, ਹਜ਼ਰਤ ਈਸਾ ਦੀ ਨਬੂਤ ਦਾ ਦੌਰ ਦੌਰਾ ਸੀ। ਵੈਸੇ ਦੁਨੀਆ ਦੌਰੇ ਜਹਲੀਅਤ ਅੰਦਰ ਚਲੀ ਗਈ ਸੀ, ਕਿਉਂਕਿ ਉਹਨਾਂ ਆਪਣੀ ਆਪਣੀ ਮਰਜ਼ੀ ਦੀਆਂ ਕਿਤਾਬਾਂ ਅਤੇ ਆਪਣੀ ਆਪਣੀ ਮਰਜ਼ੀ ਦੇ ਅਸੂਲ ਬਣਾ ਲਏ, ਜਿਵੇਂ ਅੱਜ ਮੁਸਲਮਾਨ ਬੜੀ ਕੋਸ਼ਿਸ਼ ਕਰਦਾ ਆਪਣੀ ਆਪਣੀ ਮਰਜ਼ੀ ਦੇ ਤਰੀਕੇ ਯਾਦ ਕਰਨ ਦੇ, ਆਪਣੀ ਮਰਜ਼ੀ ਦੇ ਖੁਸ਼ੀਆਂ, ਮਰਜ਼ੀ ਦੀਆਂ ਗਮੀਆਂ, ਮਰਜ਼ੀ ਦੀਆਂ ਇਬਾਦਤਾਂ ਅਤੇ ਮਰਜ਼ੀ ਦੇ ਤਰੀਕੇ ਇਸਲਾਮ ਦੇ ਅੰਦਰ ਰਹਿਜ ਕਰਨ ਦੀ ਕੋਸ਼ਿਸ਼ ਕਰਦਾ, ਉਹਨਾਂ ਵੀ ਇਵੇਂ ਆਪਣੀ ਮਰਜ਼ੀ ਦੇ ਦੀਨ ਬਣਾਏ। ਮੇਰੇ ਸੋਹਣੇ ਨਬੀ ਦੁਨੀਆਂ 'ਤੇ ਆਏ ਨੇ, ਕਿਤਾਬਾਂ ਦੇ ਅੰਦਰ ਲਿਖਿਆ ਆਮੁਲ ਫੀਲ ਦਾ ਸਾਲ ਹੈ, ਉਸ ਸਾਲ ਨੂੰ ਕੀ ਕਿਹਾ ਜਾਂਦਾ ਆਮੁਲ ਫੀਲ, ਹਾਥੀਆਂ ਵਾਲਾ ਸਾਲ, ਜਿਸ ਸਾਲ ਅਬਰੇ ਨੂੰ ਦੀ ਫੌਜ ਨੂੰ, ਹਾਥੀਆਂ ਵਾਲੀ ਫੌਜ ਸੀ ਹੁੰਦੀ ਉਹਨੂੰ ਅਬਾਬੀਲਾਂ ਦੇ ਜ਼ਰੀਏ ਅੱਲਾ ਨੇ ਤਬਾਹ ਕਰ ਦਿੱਤਾ ਸੀ ਨਾ, ਉਸ ਸਾਲ ਨੂੰ ਕਹਿੰਦੇ ਨੇ ਆਮੁਲ ਫੀਲ, ਹਾਥੀਆਂ ਵਾਲਾ ਸਾਲ, ਉਸ ਸਾਲ ਮੇਰੇ ਆਗਾ ਪੈਦਾ। ਅਰਬੀ ਦੀਆਂ ਸਾਰੀਆਂ ਕਿਤਾਬਾਂ ਦੇ ਅੰਦਰ ਮੇਰੇ ਸੋਹਣੇ ਨਬੀ ਦੀ ਪੈਦਾਇਸ਼ ਦਾ ਜ਼ਿਕਰ ਮੌਜੂਦ ਹੈ। ਆਮੁਲ ਫੀਲ ਦੇ ਅੰਦਰ ਮੇਰੇ ਆਗਾ ਪੈਦਾ ਹੋਏ ਰਬੀ ਉਲ ਅਵਲ ਦਾ ਮਹੀਨਾ, ਸਹੀ ਤਰੀਨ ਜਿਹੜੀ ਰਵਾਇਤ ਹੈ ਉਹਦੇ ਮੁਤਾਬਕ ਮੇਰੇ ਆਕਾ 9 ਰਬੀਉਲ ਅਵਲ ਨੂੰ ਦੁਨੀਆ 'ਤੇ ਆਏ ਨੇ, ਦਿਨ ਸੋਮਵਾਰ ਦਾ ਅਤੇ ਤਾਰੀਖ 9 ਏ। ਇਮਾਮ ਅਹਿਮਦ ਖਾਨ ਅਹਿਮਦ ਰਜ਼ਾ ਖਾਨ ਬਰੇਲਵੀ ਉਹਨੇ ਆਪਣੀ ਕਿਤਾਬ ਦੇ ਅੰਦਰ ਫਤਾਵਾ ਰਿਜ਼ਵੀਆ ਦੇ ਅੰਦਰ ਪੂਰੀ ਮਿਹਨਤ ਕਰਕੇ ਉਹਨੇ ਤਾਰੀਖ ਜਿਹੜੀ ਲੱਭੀ, ਕਹਿੰਦਾ ਜੀ ਆਕਾ 8 ਰਬੀਉਲ ਅਵਲ ਨੂੰ ਪੈਦਾ ਹੋਇਆ, ਅਤੇ ਦੁਨੀਆ ਦੀ ਸੀਰਤ ਦੀ ਕਿਤਾਬ ਜਿਹੜੀ 1 ਨੰਬਰ 'ਤੇ ਆਈ ਹੈ ਅਰ-ਰਹੀਕੁਲ ਮਖਦੂਮ, ਉਹਦੇ ਅੰਦਰ ਲਿਖਿਆ ਮੇਰੇ ਆਕਾ 9 ਰਬੀਉਲ ਅਵਲ ਨੂੰ ਪੈਦਾ ਹੋਏ ਨੇ। 12 ਰਬੀਉਲ ਅਵਲ ਦੀ ਜਿਹੜਾ ਮੁਤਫਿਕਾ ਤੌਰ 'ਤੇ ਪੂਰੀ ਮੁਸਲਮੇ ਉਮਾ ਦਾ ਇਤਫਾਕ ਹੈ ਨਾ, 12 ਨੂੰ ਆਪਦੀ ਵਫਾਤ ਹੈ। ਆਪ ਬੜੇ ਸਾਰੇ ਜਾਣਦੇ ਨੇ ਪਹਿਲੇ ਕਿਤਾਬਾਂ ਦੇ ਅੰਦਰ 12 ਵਫਾਤ ਦੇ ਨਾਂ 'ਤੇ ਇੱਕ ਮਜ਼ਮੂਨ ਚੱਲਿਆ ਕਰਦਾ, ਮੈਂ ਇਸ ਤਰਫ ਜਾਣਾ ਨਹੀਂ ਚਾਹੁੰਦਾ। ਯਾਰ ਬੇਲੀਆਂ ਨੂੰ ਸਾਰਾ ਪਤਾ ਹੈ, ਇਹਨਾਂ ਨੇ ਸਾਰੇ ਦਿਨ ਛੱਡ ਕੇ 12 ਨੂੰ ਕਿਉਂ ਪਸੰਦ ਕੀਤਾ ਹੈ ਕਿ 12 ਨੂੰ ਹੀ ਖੁਸ਼ੀਆਂ ਮਨਾਈਆਂ ਜਾਣ ਜਿਸ ਦਿਨ ਮੇਰੇ ਆਗਾ ਦੁਨੀਆ 'ਤੇ ਵਫਾਤ ਪਾਈ ਹੈ, ਜਿਸ ਦਿਨ ਮੇਰੇ ਆਗਾ ਦੀ ਵਫਾਤ ਉਸ ਦਿਨ ਨੂੰ ਹੀ ਪਸੰਦ ਕੀਤਾ, ਕਿਉਂ ਪਸੰਦ ਕੀਤਾ? ਇਹ ਅੱਲਾ ਇਹਨਾਂ ਦੇ ਦਿਲਾਂ ਦੇ ਭੇਦ ਜਾਣਦਾ, ਵਰਨਾ ਸਹੀ ਤਨੀਰ ਰਵਾਇਤਾਂ ਦੇ ਮੁਤਾਬਕ ਖੁਦ ਇਹ ਖੁਸ਼ੀਆਂ ਮਨਾਉਣ ਵਾਲਾਂ ਦਾ ਇਮਾਮ ਜਿਹੜਾ ਹੈ ਇਮਾਮ ਅਹਿਮਦ ਰਜ਼ਾ ਖਾਨ ਬਰੇਲਵੀ, ਉਹਦੀ ਫਤਾਵਾ ਰਿਜ਼ਵੀਆ ਦੇ ਅੰਦਰ ਮੌਜੂਦ ਹੈ ਕਿ 8 ਰਬੀਉਲ ਅਵਲ ਨੂੰ ਆਪ ਪੈਦਾ ਹੋਏ। ਦੱਸੋ ਕੋਈ ਹੁਣ ਤਾਂ ਇਖਤਲਾਫ ਕਰਨਾ ਹੀ ਨਹੀਂ ਚਾਹੀਦਾ ਸੀ। ਅੱਲਾ ਦੇ ਬੰਦੋ ਅਗਰ ਮਨਾਉਣਾ ਵੀ ਚਾਹੁੰਦੇ ਹੋ ਮੇਰੇ ਆਕਾ ਦੀ ਵਫਾਤ ਦਾ ਦਿਨ ਛੋੜ ਦਿੰਦੇ, ਕੋਈ ਹੋਰ ਦਿਨ ਇੰਤਖਾਬ ਕਰ ਲੈਂਦੇ। ਚਲੋ ਖੈਰ ਮੇਰੇ ਭਾਈ, ਉਹ ਇਸ ਤਰਫ ਜਾਣ ਦਾ ਮਕਸਦ ਹੀ ਨਹੀਂ ਹੈ, ਬਸ ਇਸ ਦੁਆ ਦੇ ਨਾਲ ਕਿ ਅੱਲਾ ਸਭ ਨੂੰ ਹਦਾਇਤ ਨਸੀਬ ਫਰਮਾਏ, ਇਹ ਦੁਆ ਹੀ ਕਰ ਸਕਦੇ ਹਾਂ ਕਿ ਅੱਲਾ ਤੂੰ ਸਭ ਨੂੰ ਹਦਾਇਤ, ਸਾਡੇ ਸਮੇਤ ਸਾਰਿਆਂ ਨੂੰ ਹਦਾਇਤ ਨਸੀਬ ਫਰਮਾ। ਤੋ ਮੇਰੇ ਭਾਈਓ, ਮੇਰੇ ਆਕਾ ਸੋਮਵਾਰ ਵਾਲੇ ਦਿਨ ਦੁਨੀਆ 'ਤੇ ਤਸ਼ਰੀਫ ਲੈ ਕੇ ਆਏ, ਔਰ ਸੋਮਵਾਰ ਵਾਲਾ ਦਿਨ ਤੇ ਰਬੀਉਲ ਅਵਲ ਦਾ ਮਹੀਨਾ,
ਉਹ ਪਾਦਰੀ ਨੇ ਜੋ ਸੁਣਿਆ ਨਾ ਕਿ ਰਾਤੀ ਬੱਚਾ ਪੈਦਾ ਹੋਇਆ ਤੇ ਫਲਾਂ ਫਲਾਂ ਘਰ ਦੇ ਅੰਦਰ ਉਹ ਸਾਰਾ ਜਿਵੇਂ ਉਹਦੀ ਕਿਤਾਬਾਂ 'ਚ ਲਿਖਿਆ ਸੀ, ਬੇਹੋਸ਼ ਹੋ ਕੇ ਡਿੱਗ ਗਿਆ, ਬੇਹੋਸ਼ ਹੋ ਗਿਆ। ਏਡਾ ਉਹਨੂੰ ਦੁੱਖ ਲੱਗਾ ਕਿ ਜਿਹੜਾ ਅੱਜ ਬੱਚਾ ਪੈਦਾ ਹੋਇਆ ਹੈ ਨਾ, ਇਹੋ ਹੀ ਆਖਰੀ ਨਬੀ ਹੋਣਾ ਹੈ, ਇਹੋ ਹੀ ਆਖਰੀ। ਔਰ ਮੇਰੇ ਆਗਾ ਸੁਬਹ ਦੇ ਟਾਈਮ, ਸੁਬਹਾ ਸਾਦਕ ਦੇ ਟਾਈਮ ਦੁਨੀਆਂ 'ਤੇ ਆਪ ਦੀ ਪੈਦਾਇਸ਼ ਹੋਈ। ਇੱਥੇ ਇੱਕ ਮੈਂ ਛੋਟਾ ਜਿਹਾ ਨੁਕਤਾ ਵੀ ਬਿਆਨ ਕਰਨਾ ਜ਼ਰੂਰੀ ਸਮਝਣਾ। ਮਿਲਾਦ ਦਾ ਮਹਿਨਾ ਪੈਦਾ ਹੋਣਾ, ਮਿਲਾਦ ਅਰਬੀ 'ਚ ਪੈਦਾ ਹੋਣ ਨੂੰ ਕਹਿੰਦੇ ਨੇ, ਪੈਦਾਇਸ਼। ਮਿਲਾਦ ਦਾ ਮਹਿਨਾ ਪੈਦਾਇਸ਼, ਪੰਜਾਬੀ ਦੇ ਅੰਦਰ ਜੰਮਣ ਵਾਲਾ ਦਿਨ, ਉਰਦੂ ਦੇ ਅੰਦਰ ਕਹਿੰਦੇ ਨੇ ਯੋਮੇ ਪੈਦਾਇਸ਼, ਇੰਗਲਿਸ਼ ਦੇ ਅੰਦਰ ਕਹਿੰਦੇ ਨੇ ਬਰਥਡੇ, ਔਰ ਅਰਬੀ ਦੇ ਅੰਦਰ ਕਹਿੰਦੇ ਨੇ ਯੋਮ ਉਲ ਮਿਲਾਦ, ਯਾਨੀ ਪੈਦਾਇਸ਼ ਵਾਲਾ ਦਿਨ। ਜਿਹੜਾ ਪੈਦਾ ਹੋਵੇ ਉਹ ਨੂਰ ਨਹੀਂ ਹੁੰਦਾ, ਜਿਹੜਾ ਪੈਦਾ ਹੋਵੇ ਉਹ ਨੂਰ, ਕਿਉਂਕਿ ਜਬਰੀਲ ਪੈਦਾ ਨਹੀਂ ਹੋਇਆ, ਜੰਮਿਆ ਨਹੀਂ ਹੈ। ਜਬਰੀਲ ਦੀ ਮਾਂ ਦੁਨੀਆ 'ਤੇ ਮੌਜੂਦ, ਜਿਹੜਾ ਜੰਮੇ ਉਹਨੂੰ ਨੂਰ ਨਹੀਂ ਕਹਿੰਦੇ, ਅਤੇ ਜਿਹੜਾ ਨੂਰ ਹੋਵੇ ਉਹ ਜੰਮਦਾ ਨਹੀਂ, ਅਤੇ ਜਿਹੜਾ ਜੰਮੇ ਉਹ ਨੂਰ ਨਹੀਂ ਹੁੰਦਾ। ਇੱਕ ਅਕੀਦਾ ਛੱਡਣਾ ਪੈਣਾ ਪੈ, ਜੇ ਨੂਰ ਮੰਨਣਾ ਅਤੇ ਫਿਰ ਇਹ ਜੰਮਣਾ ਤੈਨੂੰ ਛੱਡਣਾ ਪੈ, ਜੇ ਜੰਮਣ ਮੰਨਣਾ ਫਿਰ ਨੂਰ ਛੱਡਣਾ ਪੈਦਾ। ਅੱਲਾ ਵੀ ਪੈਦਾ ਨਹੀਂ ਹੋਇਆ, ਯਾਨੀ ਜੰਮਿਆ ਨਹੀਂ ਹੈ ਮਾਂ ਦੇ ਪੇਟ 'ਚ, ਜਬਰੀਲ ਦੀ, ਇਜ਼ਰਾਈਲ ਦੀ, ਇਸਰਾਫੀਲ ਦੀ, ਮੀਕਾ, ਕਿਸੇ ਫਰਿਸ਼ਤੇ ਦੀ ਕੋਈ ਮਾਂ ਹੀ। ਅੱਲਾ ਨੇ ਆਪਣੀ ਮਰਜ਼ੀ ਦੇ ਨਾਲ ਇਹਨਾਂ ਨੂੰ ਬਣਾਇਆ। ਜੰਮਣਾ ਇਹ ਸਿਰਫ ਇਨਸਾਨ ਦੀ ਅੱਲਾ ਨੇ ਸ਼ਾਨ ਰੱਖੀ, ਇਹ ਅੱਲਾ ਨੇ ਸਿਲਸਿਲਾ ਚਲਾਇਆ ਬਾਬੇ ਆਦਮ ਦੀ ਔਲਾਦ ਦਾ। ਮੇਰੇ ਸੋਹਣੇ ਨਬੀ ਦੁਨੀਆਂ 'ਤੇ ਆਏ, ਸੁਬਹ ਦਾ ਟਾਈਮ ਹੈ, ਸਾਦਕ ਵੇਲਾ ਹੈ, ਮੇਰੇ ਆਕਾ ਦੁਨੀਆਂ 'ਤੇ ਤਸ਼ਰੀਫ ਲੈ ਕੇ ਆਏ, ਮੇਰੇ ਆਕਾ ਦਾ ਜੰਮਣਾ ਹੀ ਹੈ। ਅਤੇ ਉਧਰ ਕੈਸਰੋ ਕਿਸਰਾ ਦੇ ਮਹੱਲਾਂ ਦੇ ਉੱਤੇ ਲੱਗੇ ਸੋਨੇ ਦੇ ਕਿੰਗਰੇ ਟੁੱਟ ਕੇ ਜ਼ਮੀਨ 'ਤੇ ਆ ਪਏ ਨੇ, ਮੇਰੇ ਆਕਾ ਜਿਸ ਦਿਨ ਪੈਦਾ ਹੋਏ ਨੇ, ਅੱਗ ਦੇ ਪੁਜਾਰੀਆਂ ਦੀਆਂ ਅੱਗਾਂ ਬੁਝ ਗਈਆਂ ਨੇ, ਪੈਗਾਮ ਦੁਨੀਆਂ 'ਤੇ ਚਲਾ ਗਿਆ ਏ। ਐ ਦੁਨੀਆਂ ਦੇ ਲੋਕੋ, ਤੁਹਾਡੇ ਸਾਰੇ ਮਹੱਲਾਂ ਨੂੰ ਪੈਰਾਂ ਦੇ ਅੰਦਰ ਰੋਂਦਣ ਵਾਲਾ ਦੁਨੀਆਂ 'ਤੇ ਆ ਚੁੱਕਿਆ ਏ। ਕੈਸਰੋ ਕਿਸਰਾ ਦੇ ਮਹੱਲਾਂ ਨੂੰ ਪੈਰਾਂ ਥੱਲੇ ਰੌਂਦ ਕੇ ਗੁਜ਼ਰ ਜਾਏਗਾ, ਤੁਹਾਡੀਆਂ ਸਲਤਨਤਾਂ, ਤੁਹਾਡੀਆਂ ਹਕੂਮਤਾਂ ਜ਼ਮੀਨ ਬੋਸ ਹੋ ਜਾਣਗੀਆਂ। ਅੱਲਾ ਦੀ ਜ਼ਮੀਨ 'ਤੇ ਅੱਲਾ ਦੇ ਨਿਜ਼ਾਮ ਨੂੰ ਖੜਾ ਕਰਨ ਵਾਲਾ ਆ ਚੁੱਕਿਆ। ਮੇਰਾ ਸੋਹਣਾ ਨਵੀਂ ਦੁਨੀਆ 'ਤੇ ਆਇਆ, ਅੱਗਾਂ ਬੁਝ ਗਈਆਂ, ਅੱਗਾਂ ਦੀ ਪੂਜਾ ਕਰਨ ਵਾਲੀਆਂ ਦੀਆਂ ਅੱਗਾਂ ਬੁਝ ਗਈਆਂ, ਪੈਗਾਮ ਚਲਾ ਗਿਆ ਕਿ ਦੁਨੀਆ ਦੀ ਇਬਾਦਤ ਤੋਂ ਛੁੜਾ ਕੇ ਸੱਚੇ ਬਾਦਸ਼ਾਹ ਦੀ ਇਬਾਦਤ 'ਤੇ ਲਗਾਉਣ ਵਾਲਾ ਨਵੀਂ ਆ ਚੁੱਕਿਆ, ਸ਼ਾਨਾ ਵਾਲਾ ਨਵੀਂ ਆ ਚੁੱਕਿਆ। ਕੈਸਾ ਅਜ਼ੀਮ ਨਬੀ, ਕਿਸੇ ਸਹਿਬੇ ਦਿਲ ਨੇ ਮੇਰੇ ਆਕਾ ਦੀ ਸ਼ਾਨ ਦੇ ਅੰਦਰ ਪੈਦਾਇਸ਼ ਦਾ ਹੀ ਜ਼ਿਕਰ ਫਰਮਾਇਆ। ਫਰਮਾਉਂਦੇ ਨੇ ਰਹਿਮਤ ਗਾਰ ਹਿਰਾ ਤੋਂ ਉਤਰ ਆਏ, ਰਹਿਮਤ ਗਾਰ ਹਿਰਾ ਤੋਂ ਉਤਰ ਆਏ, ਮੀਂਹ ਬਰਸਿਆ ਪਾਕ ਅਜ਼ਾਨ ਵਾਲਾ, ਲੱਗੇ ਫਲ ਤੋਹੀਦ ਦੇ ਡਾਲੀਆਂ ਨੂੰ, ਮਾਲੀ ਆ ਗਿਆ ਬਾਗ ਬਸਤਾਨ ਵਾਲਾ, ਆਓ ਛੱਡੋ ਹਾਂ ਸਾਰੀਆਂ ਮੁਰਸ਼ਿਦਾਂ ਨੂੰ, ਆਇਆ ਰੱਬ ਨੂੰ ਪੀਰ ਮਿਲਾਨ ਵਾਲਾ। ਮੇਰਾ ਸੋਹਣਾ ਨਬੀ ਦੁਨੀਆ 'ਤੇ ਆਇਆ, ਅਰਬ ਦਾ ਦਸਤੂਰ ਏ, ਜਦੋਂ ਬੱਚਾ 7 ਦਿਨ ਦਾ ਹੋ ਜਾਂਦਾ, ਦਾਵਤ ਸਾਰਿਆਂ ਦੀ ਕੀਤੀ ਜਾਂਦੀ, ਬੁਲਾਇਆ ਜਾਂਦਾ,
ਨਾਲੇ ਨਾਮ ਰੱਖਿਆ ਜਾਂਦਾ ਨਾਲੇ ਦਾਵਤ ਖਿਲਾਈ ਜਾਂਦੀ। ਮੇਰੇ ਸੋਹਣੇ ਨਬੀ ਦਾ ਹੁਣ ਨਾਮ ਦੀ ਵਾਰੀ ਆਈ। ਨਾਮ ਤਾਂ ਨਬੀਆਂ ਦੇ ਸਾਰੇ ਹੀ ਖੂਬਸੂਰਤ ਨੇ, ਪਰ ਜਿਹੜਾ ਨਾਮ ਅੱਲਾ ਨੇ ਆਪਣੇ ਮਹਬੂਬ ਵਾਸਤੇ ਪਸੰਦ ਕੀਤਾ, ਕਿਸੇ ਨਬੀ ਨੂੰ ਐਸਾ ਅੱਲਾ ਨੇ ਨਾਮ ਅਤਾ ਨਹੀਂ। ਨਾਵਾਂ ਦੇ ਮਾਨੇ ਸੁਣੇ ਦਾ ਤੈਨੂੰ ਪਤਾ ਚੱਲ ਜਾਏਗਾ, ਤੇਰਾ ਈਮਾਨ ਤਾਜ਼ਾ ਹੋ ਜਾਏਗਾ। ਕੁਰਾਨ ਦੇ ਅੰਦਰ ਹਦੀਸ ਦੇ ਅੰਦਰ ਆਉਂਦਾ ਕਿ ਆਦਮ ਦਾ ਮਾਨਾ ਗੰਦਮੀ ਰੰਗ ਵਾਲਾ, ਆਦਮ ਦਾ ਮਾਨਾ ਗੰਦਮੀ ਰੰਗ ਵਾਲਾ। ਬਾਬੇ ਆਦਮ ਦਾ ਰੰਗ ਜਿਹੜਾ ਸੀ ਨਾ ਗੰਦਮੀ ਸੀ, ਆਦਮ ਦਾ ਮਾਨਾ ਗੰਦਮੀ ਰੰਗ ਵਾਲਾ, ਨੂਹ ਦਾ ਮਾਨਾ ਰਾਹਤ ਵਾਲਾ ਸਕੂਨ ਵਾਲਾ, ਇਸਹਾਕ ਅਸਲ ਦੇ ਅੰਦਰ ਅਜ਼ਹਾਕ ਏ ਮੈਨਾ ਹਸਾਨੇ ਵਾਲਾ, ਪਿਛਲੀ ਉਮਰ ਦੇ ਅੰਦਰ ਸੈਯਦਨਾ ਇਬਰਾਹੀਮ ਨੂੰ ਬੁਢਾਪੇ ਦੇ ਅੰਦਰ ਬੇਟਾ ਮਿਲਿਆ, ਪਹਿਲੇ ਇਸਮਾਇਲ ਦੇ, ਇਸਮਾਇਲ ਤੋਂ ਬਾਅਦ ਫਿਰ ਇਸਹਾਕ ਮਿਲਿਆ। ਇਸਹਾਕ ਦਾ ਮਾਨਾ ਅਸਲ ਦੇ ਅੰਦਰ ਅਜ਼ਹਾਕ ਯਾਨੀ ਹਸਾਨੇ ਵਾਲਾ। ਬੁੱਢਿਆਂ ਨੂੰ ਅੱਲਾ ਨੇ ਬੇਟਾ ਦਿੱਤਾ, ਬਾਬਾ ਵੀ ਹੱਸਦਾ ਤੇ ਅੰਮਾ ਵੀ ਹੱਸ ਰਹੀ ਏ, ਅੱਲਾ ਨੇ ਬੁੱਢੇ ਬਾਰੇ ਸਾਨੂੰ ਇੱਕ ਹੋਰ ਬੇਟਾ ਅਤਾ ਕਰ ਛੱਡਿਆ। ਤੇ ਇਸਹਾਕ ਦਾ ਨਾਮ ਪੈ ਗਿਆ, ਯਾਕੂਬ ਦਾ ਮਾਨਾ ਪਿੱਛੇ ਆਉਣ ਵਾਲਾ, ਜੁੜਵਾਂ ਭਾਈ ਨੇ। ਇੱਕ ਉਮੈਸ ਏ ਇੱਕ ਯਾਕੂਬ ਏ, ਉਮੈਸ ਪਹਿਲੇ ਪੈਦਾ ਹੋਇਆ, ਯਾਕੂਬ ਬਾਅਦ ਦੇ ਅੰਦਰ। ਯਾਕੂਬ ਦਾ ਮਾਨਾ ਏ ਪਿੱਛੇ ਆਉਣ ਵਾਲਾ, ਇਸੇ ਤਰ੍ਹਾਂ ਯਹਿਆ ਦਾ ਮਾਨਾ ਏ ਲੰਬੀ ਉਮਰ ਵਾਲਾ। ਜਦੋਂ ਅੱਲਾ ਨੇ ਜ਼ਕਰੀਆ ਨੂੰ ਬੇਟਾ ਦਿੱਤਾ, ਨਾਮ ਰੱਖ ਦਿੱਤਾ ਯਹਿਆ, ਯਾਨੀ ਨੀ ਲੰਬੀਆਂ ਉਮਰਾਂ ਵਾਲਾ। ਈਸਾ ਦਾ ਮਾਨਾ ਏ, ਈਸਾ ਅਲੈਹਿ ਸਲਾਤੁ ਵਸਲਾਮ ਦਾ ਮਾਨਾ ਜਿਹੜਾ ਖੁਸ਼ ਮਜ਼ਾਜ ਏ। ਮਸੀਹ ਦਾ ਮਾਨਾ ਏ ਯਾਨੀ ਹੱਥ ਫੇਰਨੇ ਵਾਲਾ, ਮਸਾ ਕਰਨੇ ਵਾਲਾ। ਮੂਸਾ ਦਾ ਮਾਨਾ ਪਾਣੀ ਵਿੱਚੋਂ ਨਿਕਲਿਆ ਹੋਇਆ, ਕਿਉਂਕਿ ਮਾਂ ਨੇ ਜਦੋਂ ਜੰਮਿਆ ਸੀ ਪੈਦਾ ਹੋਇਆ ਦਰਿਆ ਦੇ ਅੰਦਰ ਰੋੜ ਛੱਡਿਆ। ਜਦੋਂ ਫਿਰਾਉਨ ਨੇ ਬਾਹਰ ਕੱਢਿਆ, ਫਿਰਾਉਨ ਦੀਆਂ ਸਿਪਾਹੀਆਂ ਨੇ, ਪਾਣੀ ਵਿੱਚੋਂ ਨਿਕਲਿਆ ਬੱਚਾ, ਨਾਮ ਰੱਖ ਦਿੱਤਾ ਮੂਸਾ, ਯਾਨੀ ਪਾਣੀ ਵਿੱਚੋਂ ਨਿਕਲਿਆ ਹੋਇਆ। ਇਹ ਸਾਰੇ ਨਬੀਆਂ ਦੇ ਨਾਮ ਆਪਣੀ ਜਗ੍ਹਾ ਤੇ, ਸਾਰੇ ਨਬੀਆਂ ਦੇ ਨਾਮ ਆਪਣੀ ਜਗ੍ਹਾ ਤੇ। ਜਦੋਂ ਆਖਰੀ ਨਬੀ ਦੇ ਨਾਮ ਦੀਆਂ ਵਾਰੀਆਂ ਆਈਆਂ, ਮੇਰੇ ਅੱਲਾ ਨੇ ਐਸਾ ਨਾਮ ਰੱਖ ਦਿੱਤਾ ਮੁਹੰਮਦ, ਸਾਰੇ ਪਿਆਰ ਨਾਲ ਕਹੋ ਸੱਲੱਲਾਹੁ ਅਲੈਹਿ ਵਸੱਲਮ। ਇਹਦਾ ਮਾਨਾ ਭਲਾ ਕੀ ਹੈ? ਯਾਨੀ ਅਰਜ਼ੋ ਸਮਾ, ਜ਼ਮੀਨੋ ਅਸਮਾਨ ਦੀ ਸਾਰੀ ਮਖਲੂਕ ਜਿਹਦੀ ਸਭ ਤੋਂ ਜ਼ਿਆਦਾ ਤਾਰੀਫ ਕਰੇ ਉਹਨੂੰ ਮੁਹੰਮਦ ਕਿਹਾ ਜਾਂਦਾ ਸੱਲੱਲਾਹੁ ਅਲੈਹਿ ਵਸੱਲਮ। ਮੇਰੇ ਆਗਾ ਦੇ ਦੋ ਹੀ ਤਾਂ ਨਾਮ ਨੇ ਜ਼ਾਤੀ, ਇੱਕ ਮੁਹੰਮਦ ਏ ਇੱਕ ਅਹਿਮਦ। ਤੇ ਅਹਿਮਦ ਦਾ ਮਾਨਾ ਜ਼ਮੀਨ ਨੂੰ ਅਸਮਾਨ ਦੇ ਅੰਦਰ ਤਮਾਮ ਮਖਲੂਕ ਤੋਂ ਸਭ ਤੋਂ ਜ਼ਿਆਦਾ ਅੱਲਾ ਦੀਆਂ ਤਾਰੀਫਾਂ ਕਰਨ ਵਾਲੇ ਨੂੰ ਅਹਿਮਦ ਕਿਹਾ ਜਾਂਦਾ। ਜਿੰਨੀ ਮੇਰੇ ਆਕਾ ਨੇ ਅੱਲਾ ਦੀਆਂ ਤਾਰੀਫਾਂ ਕਰ ਛੱਡੀਆਂ ਨੇ, ਇੰਨੀ ਕੋਈ ਹੋਰ ਦੁਨੀਆਂ ਤੇ ਜ਼ਾਤ ਆਈ ਕੋਈ। ਰਾਤਾਂ ਨੂੰ ਖੜੇ ਹੋ ਕੇ ਪੈਰ ਸੁੱਜ ਜਾਂਦੇ, ਅੱਲਾ ਅਸਮਾਨਾਂ ਤੋਂ ਬਈ ਨਾਦਲ ਕਰ ਛੱਡਦਾ ਕਿ ਸੋਹਣਿਆ ਬਸ ਕਰ, ਤੇਰੇ ਪੈਰ ਸੁੱਜ ਗਏ ਨੇ। ਯਾ ਅਯੁਹਲ ਮੁਜ਼ੰਮਿਲ ਕੁਮ ਲੈਲਾ ਇਲਾ ਕਲੀਲਾ, ਸੋਹਣਿਆ ਇਬਾਦਤ ਕੀਤਾ ਕਰ ਪਰ ਥੋੜੀ ਕੀਤੀ ਕਰ। ਮੇਰੇ ਸੋਹਣੇ ਨਬੀ ਇੰਨੇ ਲੰਬੇ ਲੰਬੇ ਸਜਦੇ ਕਰਦੇ, ਇੰਨੇ ਲੰਬੇ ਲੰਬੇ ਰਕੂ ਕਰਦੇ। ਮੇਰੇ ਆਕਾਰ ਰਕੂ ਦੇ ਅੰਦਰ, ਕਿਆਮ ਦੇ ਅੰਦਰ ਅਗਰ ਸੂਰਤ ਬਕਰਾ ਸ਼ੁਰੂ ਕੀਤੀ ਤੇ ਮੇਰੇ ਆਕਾ ਇੱਕ ਰਕਤ ਦੇ ਅੰਦਰ ਪੰਜ ਪੰਜ ਸਪਾਰੇ ਪੜ ਜਾਇਆ ਕਰਦੇ ਨੇ। ਇੰਨੀ ਕੋਈ ਅੱਲਾ ਦੀ ਇਬਾਦਤ ਕਰ ਸਕਦਾ? ਤੇ ਫਿਰ ਮੁਹੰਮਦ ਦਾ ਮਾਨਾ ਸੱਲੱਲਾਹੁ ਅਲੈਹਿ ਵਸੱਲਮ, ਇਹਦਾ ਮਾਨਾ ਹੀ ਬੜਾ ਉੱਚਾ ਮਾਨਾ ਹੈ। ਅਰਬੀ ਲੋਕ ਜਾਣਦੇ ਸੀ, ਅਰਬੀਆਂ ਨੂੰ ਪਤਾ ਸੀ ਮੁਹੰਮਦ ਦਾ ਮਾਨਾ ਕੀ ਸੱਲੱਲਾਹੁ ਅਲੈਹਿ ਵਸੱਲਮ। ਤੇ ਬੜੀਆਂ ਖੁਸ਼ੀਆਂ ਸੀ ਪੂਰੇ ਮੱਕੇ ਦੇ ਸਰਦਾਰਾਂ ਦੇ ਅੰਦਰ ਕਿ ਯਤੀਮ
اللہ نے بچہ دیتا ہے عبداللہ مرہوم دے گھر اللہ نے بیٹا دے چھڑیا عبداللہ دی نشانی دنیا تے آ گئی ہے باپ فوت ہو گیا سی اللہ نے او دے گھر بیٹا دے چھڑیا بیٹے تے لوکاں نوں ہوندے نے نا کسے ایسے بندے دے گھر اللہ بیٹا دے دے جڑا آپ فوت ہو جائے اوندے گھر کوئی نرینہ اولاد نہیں پیچھے پتر آ جائے اوندیاں خوشیاں دگنیاں ہویاں سارے مکے دے سردار جمع ہوئے تے سردار عبد المطلب نوں کہندے نے سردار جی تہانوں اللہ نے پوترا دتا ہے تے پوترا بھی تہاڈے مرحوم بیٹے عبداللہ دے گھر اللہ نے دتا ہے کوئی انہوں دی زیارت بھی کراؤ نالے او دا نام دسو سات دن گزر گئے مکے دے سارے سرداراں نوں بلا لیا جنہیں بھی بڑے بڑے سردار نے دعوت تے بلایا ستواں دن میرے آقا سات دن دے ہو گئے نے میرے سونے نبی دا دادا جی نے خوشیاں دے اندر ساریاں نوں بلا لیا نالے دعوت کھوائیے نالے پوچھ دینے سردار جی نام کی رکھے ہے فرما دینے نام سننا چاہتے ہو میں اپنے بچے دا نام اپنے سونے پتنے اپنے سونے پوترے دا نام محمد رکھ چھڑے ہے صلی اللہ علیہ وسلم نام رکھ دیتا ہے دادے نو خوشی انی ہوئی اور اماں آمنہ بھی ایڈی سمجھدار سی جدو بیٹا پیدا ہویا نا دائیاں خوشخبری دیتی کہ آمنہ تینو مبارک ہووے اللہ نے تینو پتر دے چھڑیا اماں آمنہ دی آنکھاں برس بیندیاں نے ہائے کاش عبداللہ تو زندہ ہوندو میں سب تو پہلا تینو اطلاع کر دیں دے کہ اللہ نے تیرے گھر دے اندر بیٹا دے چھڑیا اللہ نے تیری نشانی دے چھڑی اللہ نے تینو پتر دے چھڑیا پر تو دنیا تو چلا گیا ہے تے فوری ایک عورت نو پجا چھڑیا بی بی جا دوڑ کے جا اے دے دادے دی طرف چلی جا سردار عبد المطلب نو جا کے خوشخبریاں سنا دے کہ تیرے عبداللہ دے گھر اللہ نے بیٹا دے دیتا ہے دادے دیدر پیغام چلا گیا دادے میں جو تو پتہ چلے آئے ساریاں مجلسان چھڑ دیتیاں سارے سردارانوں چھڑ دیتا ہے دادا بھی دوڑ دا دروازے تے آئے کہندہ ہے آمنا آمنو میرا پوترا وخات سینام میرے عقل صلات و سلام نو کپڑے دے اندر لپیڑ کر کے دادے دے ہتھان تے دے دیتا ہے دادے نے جو تو سونا جیرا بیکیا ہے کائنا دے اندر سب تو پہلا مردان بھی چون جنا میرے عقل زیارت کی تھی آقا دے دادا جی نے جدو دیکھے آئیے دے کر کے اومیں ٹور پیندے نے بیت اللہ دے طرف چلے جاندے نے بیت اللہ دے جان کر کے گلاف پکڑ لیا ہے تے اللہ دے سامنے شکرانہ شروع کر چھڑے ہیں میرے رب تو میری دعا دے قبول کی تھی دس پتر دیتے سی نام سب تو چھوٹا پتر وفات پا گیا آج انہاں دساں پتراں نالوں زیادہ خوشی ہے کہ عبداللہ دی گود ہری ہو گئی ہے عبداللہ دے گھر اللہ سونے تو بیٹا دے چھڑیا ہے میری خوشی دی انتہا نہیں ہے دعاواں کیتیاں بڑیاں ہی دعاواں کیتیاں میرے سونے نبی نو ہتھاں تے اٹھایا ہویا میرے آقا دے بارے بلند بختیاں دعاواں کر چھڑیاں نے عرشاں والیا رب تو ہی عزتاں دینیاں نے تو ہی شاناں دینیاں نے اینوں کی پتہ سردار جی نو کہ اللہ نے اینوں اودوں شاناں دے چھڑیاں سی جدوں حال دنیا جوان اللہ نے بنایا ہی کوئی نہیں سی اودوں دی اللہ نے شانہ دے چھڑیاں نے اینی عظمتاں دے چھڑیاں دعوت دے سارے سردار آکے بیٹھ گئے کھانا شانہ کھا لیا ہن کہندے نے نام کی رکھے ہے دادا جی کہندے نے نام سنو گے ایک دفعہ دے حیران ہو جاؤ گے کہندے دسو دے سینا نام کیے فرمایا نام اسا رکھے ہے محمد سارے پیار نال ذرا کہو صلی اللہ علیہ وسلم اے نام دیاں بڑیاں عظمتاں نے اے نام دیاں شاناں ہی بڑیاں نے جدوں ساریاں نے سنیا اے عربی دان نے عربی زبان جانن والے نے
ਅਰਬੀ ਦੀ ਫਸਾਹਤ ਉਹ ਬਲਾਗਤ ਜਾਣਦੇ ਨੇ, ਅਰਬੀ ਦੀ ਗਹਿਰਾਈ ਜਾਣਦੇ ਨੇ, ਅਰਬੀ ਦੇ ਮਾਨੇ ਜਾਣਦੇ ਨੇ, ਅਰਬੀ ਦੀਆਂ ਤਫਸੀਰਾਂ ਜਾਣਦੇ ਨੇ, ਮੁਹੰਮਦ ਦਾ ਮਾਣਾ ਸਮਝ ਗਏ। ਕਹਿੰਦੇ ਨੇ ਕਿ ਐ ਸਰਦਾਰ ਜੀ, ਇੰਨਾ ਬੜਾ ਨਾਮ ਰੱਖ ਛੱਡਿਆ, ਇੰਨੀ ਸ਼ਾਨ ਵਾਲਾ ਨਾਮ ਰੱਖ ਛੱਡਿਆ, ਇੰਨੇ ਮੁਕਾਮ ਵਾਲਾ ਨਾਮ ਰੱਖ ਛੱਡਿਆ, ਇੰਨਾ ਉੱਚਾ ਤੇ ਸੁੱਚਾ ਨਾਮ ਰੱਖ ਛੱਡਿਆ ਸਰਦਾਰ ਜੀ, ਇੰਨਾ ਬੜਾ ਨਾਮ। ਪਰੇਸ਼ਾਨ ਹੋ ਗਿਆ, ਆਪਦੇ ਵੱਲੋਂ ਮਸ਼ਵਰਾ ਦੇਣ ਲੱਗ ਪਏ, ਚਾਚੇ ਦੇ ਨਾਂ ਤੇ ਨਾਂ ਰੱਖ ਦਿੰਦੋ, ਤਾਏ ਦੇ ਨਾਮ ਤੇ ਨਾਮ ਰੱਖ ਦਿੰਦੋ, ਫਲਾਂ ਦਾਦੇ ਦੇ ਨਾਮ ਤੇ ਰੱਖ ਦਿੰਦੇ, ਫਲਾਂ ਬੁੱਤ ਦੇ ਨਾਮ ਤੇ ਰੱਖ ਦਿੰਦੇ। ਦਾਦਾ ਜੀ ਸਾਰੀਆਂ ਦੀਆਂ ਗੱਲਾਂ ਸੁਣਦਾ ਜਾ ਰਿਹਾ, ਖਮੋਸ਼ੀ ਦੇ ਨਾਲ ਅੰਦਰ ਗਏ ਨੇ ਤੇ ਸੋਹਣਾ ਨਬੀ ਉਠਾ ਕੇ ਲੈ ਆਏ, ਜ਼ਿਆਰਤਾਂ ਕੁਰਬਾਨ ਵਾਸਤੇ ਸਾਰਿਆਂ ਦੇ ਸਾਹਮਣੇ ਪੇਸ਼ ਕਰ ਛੱਡਿਆ। ਮੇਰਿਆ ਰੱਬਾ, ਅਸੀਂ ਦੁਆ ਕਰਨੇ ਆ ਕਦੀ ਸਾਨੂੰ ਖਾਬਾਂ ਦੇ ਅੰਦਰ ਹੀ ਸੋਹਣੇ ਨਬੀ ਦੀ ਜ਼ਿਆਰਤ ਹੀ ਕਰਵਾ ਦਿਓ, ਆਮੀਨ। ਮੇਰੇ ਆਕਾ ਨੇ ਫਰਮਾਇਆ, ਜਿਹਨੂੰ ਖਾਬ ਦੇ ਅੰਦਰ ਮੈਂ ਮਿਲਾਂ, ਜਿਹਨੂੰ ਖਾਬ ਦੇ ਅੰਦਰ ਮੈਂ ਮਿਲਾਂ, ਉਹਨੂੰ ਮੈਂ ਹੀ ਮਿਲਣਾ ਵਾਂ, ਕਿਉਂਕਿ ਸ਼ੈਤਾਨ ਦੀ ਜੁਰਅਤ ਹੀ ਨਹੀਂ ਹੈ ਕਿ ਮੇਰੀ ਸ਼ਕਲ ਅੰਦਰ ਆ ਜਾਏ। ਜਿਹਨੂੰ ਖਾਬ ਦੇ ਅੰਦਰ ਮੈਂ ਮਿਲਾਂ, ਉਹਨੂੰ ਮੈਂ ਮੁਹੰਮਦ ਹੀ ਮਿਲਣਾ ਵਾਂ, ਸੱਲੱਲਾਹੁ ਅਲੈਹਿ ਵਸੱਲਮ। ਮੇਰੇ ਸੋਹਣੇ ਨਬੀ ਦੀ ਜ਼ਿਆਰਤਾਂ ਕਰ ਲਈਆਂ ਨੇ, ਉਦੋਂ ਜ਼ਿਆਰਤਾਂ ਕੀਤੀਆਂ ਜਦੋਂ ਇਹਨਾਂ ਸਾਰਿਆਂ ਨੇ ਇਤਰਾਜ਼ ਕਰ ਛੱਡਿਆ। ਸਰਦਾਰ ਜੀ ਸੋਚਦੇ ਨੇ ਇਕੱਲੇ ਇਕੱਲੇ ਬੰਦੇ ਨੂੰ ਜਵਾਬ ਦੇਣਾ ਬੜਾ ਮੁਸ਼ਕਲ ਹੈ, ਇਕੱਲੇ ਇਕੱਲੇ ਬੰਦੇ ਦਾ ਸਵਾਲ ਦਾ ਜਵਾਬ ਬੜਾ ਮੁਸ਼ਕਲ ਹੈ, ਮੁਤਮਿਨ ਕਰਨਾ ਬੜਾ ਮੁਸ਼ਕਲ ਹੈ। ਕਿਉਂ ਨਹੀਂ, ਇਹਨਾਂ ਸਾਰਿਆਂ ਦੇ ਸਵਾਲਾਂ ਦਾ ਜਵਾਬ ਹੀ ਮੇਰਾ ਮੁਹੰਮਦ ਹੈ ਸੱਲੱਲਾਹੁ ਅਲੈਹਿ ਵਸੱਲਮ, ਇਹਨਾਂ ਸਾਰਿਆਂ ਦਾ ਜਵਾਬ ਇਹ ਹੋਈਏ ਮੁਹੰਮਦ ਦੇ ਚਾਚੇ ਬਾਪੇ ਤੇ ਤਾਏ, ਮੁਹੰਮਦ ਦੇ ਚਾਚੇ ਬਾਬੇ ਤੇ ਤਾਏ, ਮੁਹੰਮਦ ਜਾਂ ਸੱਤ ਦਿਨ ਦੇ ਹੋਏ ਤਾਂ ਆਏ, ਇਕੱਠੇ ਹੋ ਕੇ ਦਾਵਤ ਤੇ ਬਹਿੰਦੇ ਨੇ ਸਾਰੇ, ਮੁਹੰਮਦ ਦੇ ਦਾਦਾ ਜੀ ਨੂੰ ਕਹਿੰਦੇ ਨੇ ਸਾਰੇ, ਜੋ ਅਬਦੁੱਲਾ ਦੀ ਬਨ ਨਿਸ਼ਾਨੀ ਹੈ ਆਇਆ, ਹਕੀ ਨਾਮ ਲੜਕੇ ਦਾ ਰੱਖਿਆ ਰਖਾਇਆ, ਏਦਾ ਦੇਨ ਸੁਣਿਆ ਤੇ ਅੱਗੋਂ ਸੁਣਾਇਆ, ਮੈਂ ਆਪਣੇ ਸੋਹਣੇ ਬੱਚੜੇ ਦਾ ਨਾਮ ਮੁਹੰਮਦ ਟਿਕਾਇਆ, ਮੁਹੰਮਦ ਜਨਾ ਸੁਣਿਆ ਤੇ ਪੈ ਗਏ ਪੁਕਾਰੇ, ਮੁਹੰਮਦ ਦੇ ਦਾਦਾ ਜੀ ਨੂੰ ਕਹਿੰਦੇ ਨੇ ਸਾਰੇ, ਅਬਦੁਲ ਉਜ਼ਾ ਰੱਖ ਦੋ ਯਾ ਅਬਦੁਲ ਮਨਾਤੇ, ਇਹ ਫਿਰ ਬੇਤਾ ਹੁੰਦੀ ਕੋਈ ਗੱਲ ਬਾਤੇ, ਇਹ ਸਾਡੇ ਨਜ਼ਦੀਕ ਤਾਂ ਔਖਾ ਜੇ ਆਏ, ਇੱਕ ਨਾਮੇ ਮੁਹੰਮਦ ਅਨੋਖਾ ਜਿਹਾ ਹੈ। ਸਾਰੇ ਕੋ ਸੁਭਾਨ ਨਬੀ ਦੀਆਂ ਤਾਰੀਫਾਂ, ਇਹ ਦਾਦੇ ਨੇ ਸੁਣਿਆ ਤੇ ਅੰਦਰ ਸਦਾਏ, ਮੁਹੰਮਦ ਲੋਗੋ ਦੇ ਉਠਾ ਕੇ ਲਿਆਏ, ਲੱਗੇ ਕਹਿਣ ਸਭ ਨੂੰ ਲਓ ਅੱਖਾਂ ਤੇ ਚੱਕੋ।